ਨਿਊਜ਼ੀਲੈਂਡ ਤੋਂ ਆਇਆ ਸੀ। ਮੈਨੂੰ ਉੱਥੇ ਪ੍ਰੋਬਲਮ ਆਈ ਸੀ ਕੈਨਲ ਫਿਸ਼ਰ ਤੇ ਹੈਮੋਰੋਇਡਸ ਦੀ, ਤੇ ਹੋ ਗਏ ਸੀਗੇ ਸਾਲ 2 ਸਾਲ। ਤੇ ਫੇਸਬੁੱਕ ਤੇ ਸਰ ਦੀ ਵੀਡੀਓ ਦੇਖੀ ਸੀ, ਜਸਮੀਤ ਸਰ ਦੀ, ਜੋ ਲੇਜ਼ਰ ਨਾਲ ਟ੍ਰੀਟਮੈਂਟ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਜੀ ਮਨਜੋਤ ਸਿੰਘ। ਮੈਂ ਨਿਊਜ਼ੀਲੈਂਡ ਤੋਂ ਆਇਆ ਸੀ। ਮੈਨੂੰ ਉੱਥੇ ਪ੍ਰੋਬਲਮ ਆਈ ਸੀ ਕੈਨਲ ਫਿਸ਼ਰ ਤੇ ਹੈਮੋਰੋਇਡਸ ਦੀ, ਤੇ ਹੋ ਗਏ ਸੀਗੇ ਸਾਲ 2 ਸਾਲ। ਤੇ ਫੇਸਬੁੱਕ ਤੇ ਸਰ ਦੀ ਵੀਡੀਓ ਦੇਖੀ ਸੀ, ਜਸਮੀਤ ਸਰ ਦੀ, ਜੋ ਲੇਜ਼ਰ ਨਾਲ ਟ੍ਰੀਟਮੈਂਟ ਕਰਦੇ ਆ। ਤੇ ਵੈਰੀ ਨੈਕਸਟ ਡੇ ਜਦੋਂ ਮੈਂ ਇੱਥੇ ਆਇਆ ਫੈਬਰਵਰੀ 'ਚ, ਮੈਂ ਆਪਣਾ ਸਰ ਨੂੰ ਮਿਲਿਆ ਤੇ ਉਹਨਾਂ ਨੇ ਦੱਸਿਆ ਵੀ ਲੇਜ਼ਰ ਥੈਰੇਪੀ ਨਾਲ ਆਪਾਂ ਇਹਨੂੰ ਪੇਨਲੈਸ ਲਈ ਕਰ ਸਕਦੇ ਹਾਂ। ਤੇ ਵੈਰੀ ਨੈਕਸਟ ਡੇ ਮੈਂ ਆਪਣੇ ਟੈਸਟ ਕਰਵਾ ਕੇ ਆਪਣਾ ਇਹ ਸਾਰਾ ਕਰਵਾਇਆ। ਸਟਾਫ ਬਹੁਤ ਫਰੈਂਡਲੀ ਸੀਗਾ। ਸੇਮ ਡੇ ਮੈਨੂੰ ਡਿਸਚਾਰਜ ਮਿਲਿਆ, ਜੋ ਕਿ ਬਹੁਤ ਵਧੀਆ ਸੀ, ਵੀ ਸੇਮ ਡੇ ਤੁਸੀਂ ਘਰ ਜਾ ਸਕਦੇ ਆ। ਤੇ ਪੇਨਲੈਸ ਟ੍ਰੀਟਮੈਂਟ ਸੀਗਾ। ਸੋ ਮੈਂ ਸਾਰਿਆਂ ਨੂੰ ਰეკਮੈਂਡ ਕਰਦਾ ਸਰ ਬਾਰੇ। ਥੈਂਕ ਯੂ।